ਲੁਟੇਰੀ ਰੁੱਤ ਦੁਆਲੇ ਘੁੰਮਦੀ ਹੈ ਚੇਤਨਾ ਹੁਣ ਕਿਸ ਵਕਤ ਕੀ ਹਸ਼ਰ ਹੋਣਾ ਜ਼ਮਾਨਾ ਸੋਚਦਾ ਹੁਣ ਹੱਸਦਿਆਂ ਹੀ ਰਸਤਿਆਂ ਦੀ ਫੱਕਦਿਆਂ ਧੂੜ ਮਿੱਟੀ ਹੱਸਦਿਆਂ ਹੀ ਰਸਤਿਆਂ ਦੀ ਫੱਕਦਿਆਂ ਧੂੜ ਮਿੱਟੀ ਸਿਰੇ ਤੱਕ ਅੱਪੜਨਾ ਜਿੱਧਰੋਂ ਵਗੇ ਮਰਜ਼ੀ ਹਵਾ ਹੁਣ ਪਰ ਸ਼ੇਰ ਹੈ ਬਣਾ ਲੈਣੀ ਮੈਂ ਤੈਨੂੰ ਮਿਲਣ ਦੀ ਕੋਈ ਵਜ੍ਹਾ ਵੀ ਬਣਾ ਲੈਣੀ ਮੈਂ ਤੈਨੂੰ ਮਿਲਣ ਦੀ ਕੋਈ ਵਜ੍ਹਾ ਵੀ ਮੁਹੱਲੇ ਦਾ ਮਗਰ ਮੌਸਮ ਅਗਰ ਚੰਗਾ ਰਿਹਾ ਔਰ ਸ਼ੇਰ ਹੈ ਖੁਆਬੀਂ ਯਾਦ ਰੱਖੀ ਚੇਤਿਆਂ ਵਿੱਚ ਯਾਦ ਰੱਖੀ ਖੁਆਬੀਂ ਯਾਦ ਰੱਖੀ ਚੇਤਿਆਂ ਵਿੱਚ ਯਾਦ ਰੱਖੀ ਰਹੂਗਾ ਚੰਦਰਾ ਵਕਫਾ ਮੁਲਾਕਾਤ 'ਚ ਸਦਾ ਔਰ ਅਚਨਚੇਤ ਕੁਝ ਕਹਿਣਾ ਹੈ ਗੁਨਾਹ ਅਚਨਚੇਤ ਕੁਝ ਕਹਿਣਾ ਹੈ ਗੁਨਾਹ ਤਾਂ ਆ ਗਿਆ ਹਾਂ ਸੱਥ ਵਿੱਚ ਅਚਨਚੇਤ ਕੁਝ ਕਹਿਣਾ ਹੈ ਗੁਨਾਹ ਤਾਂ ਆ ਗਿਆ ਹਾਂ ਸੱਥ ਵਿੱਚ ਤੁਸੀਂ ਸੁਣਾਓ ਸਖ਼ਤ ਅਤੇ ਕੁਰਖਤ ਸਜ਼ਾ ਔਰ ਵਿਸਾਰੋ ਫੈਸਲੇ ਅਤੇ ਫਾਸਲੇ ਤੱਕ ਵੀ ਮਿਟਾਓ ਵਿਸਾਰੋ ਫੈਸਲੇ ਅਤੇ ਫਾਸਲੇ ਤੱਕ ਵੀ ਮਿਟਾਓ ਤੁਸੀਂ ਖੋਟਾ ਕਬੂਲੋ ਜਾਂ ਕਬੂਲੋ ਫਿਰ ਖਰਾ ਹੁਣ ਔਰ ਸ਼ੇਰ ਹੈ ਫਕੀਰ ਕਲਮ ਦਾ ਅਤੇ ਸੁਲਤਾਨ ਹੈ ਉਹ ਜ਼ਹਿਨ ਦਾ ਵੀ ਫਕੀਰ ਕਲਮ ਦਾ ਅਤੇ ਸੁਲਤਾਨ ਹੈ ਉਹ ਜ਼ਹਿਨ ਦਾ ਵੀ ਮਨੀਸ਼ ਨਿੱਕੀ ਮਸਾਣੀ ਵਿੱਚ ਵੀ ਹੈ ਹੱਸਦਾ ਹੁਣ ਲੁਟੇਰੀ ਰੁੱਤ ਦੁਆਲੇ ਘੁੰਮਦੀ ਹੈ ਚੇਤਨਾ ਹੁਣ ਲੁਟੇਰੀ ਰੁੱਤ ਦੁਆਲੇ ਘੁੰਮਦੀ ਹੈ ਚੇਤਨਾ ਹੁਣ ਉਹ ਕਦੀ ਸਾਧ ਕਦੀ ਚੋਰ ਨਜ਼ਰ ਆਉਂਦਾ ਏ ਉਹ ਕਦੀ ਸਾਧ ਕਦੀ ਚੋਰ ਨਜ਼ਰ ਆਉਂਦਾ ਏ ਮੈਨੂੰ ਸ਼ੀਸ਼ੇ 'ਚ ਕੋਈ ਹੋਰ ਨਜ਼ਰ ਆਉਂਦਾ ਏ ਯਾਦ ਆਉਂਦਾ ਏ ਉਦੋਂ ਖੋਰੇ ਕਿਉਂ ਬੁੱਲੇ ਸ਼ਾਹ ਮੈਨੂੰ ਯਾਦ ਆਉਂਦਾ ਏ ਉਦੋਂ ਖੋਰੇ ਕਿਉਂ ਬੁੱਲੇ ਸ਼ਾਹ ਮੈਨੂੰ ਪੈਲ ਪਾਉਂਦਾ ਜਦ ਕੋਈ ਮੋਰ ਨਜ਼ਰ ਆਉਂਦਾ ਏ ਮੇਰਾ ਜੀਵਨ ਹੈ ਮਾਰੂ ਥਲ ਪਰ ਕਿਵੇਂ ਆਖਾਂ ਇਹ ਗੱਲ ਮੇਰਾ ਜੀਵਨ ਹੈ ਮਾਰੂ ਥਲ ਪਰ ਕਿਵੇਂ ਆਖਾਂ ਇਹ ਗੱਲ ਥਲ 'ਚ ਵੀ ਕੋਈ ਕੋਈ ਥੋੜ ਨਜ਼ਰ ਆਉਂਦਾ ਏ ਔਰ ਅਗਲੀ ਗਜ਼ਲ ਨ ਪੈਂਦੇ ਭੋਗਣੇ ਇੰਨੇ ਹਿਜ਼ਰ ਦੀ ਰਾਤ ਵਰਗੇ ਦਿਨ ਬੜਾ ਚੰਗਾ ਸੀ ਜੇ ਆਪਾਂ ਵਸਲ ਦੀ ਰਾਤ ਮਰ ਜਾਂਦੇ ਕਦੋਂ ਦਾ ਕਰ ਗਿਆ ਹੁੰਦਾ ਮੈਂ ਯਾਰੋ ਖੁਦਕੁਸ਼ੀ ਫਿਰਤਾ ਕਦੋਂ ਦਾ ਕਰ ਗਿਆ ਹੁੰਦਾ ਮੈਂ ਯਾਰੋ ਖੁਦਕੁਸ਼ੀ ਫਿਰਤਾ ਜੇ ਮੇਰੇ ਨਾਲ ਹੀ ਮੇਰੇ ਬੁਰੇ ਹਾਲਾਤ ਮਰ ਜਾਂਦੇ ਦੁਆ ਇੱਕ ਤਾਂ ਮੇਰੀ ਤੂੰ ਐ ਖੁਦਾ ਮਨਜ਼ੂਰ ਕਰ ਲੈਂਦਾ ਦੁਆ ਇੱਕ ਤਾਂ ਮੇਰੀ ਤੂੰ ਐ ਖੁਦਾ ਮਨਜ਼ੂਰ ਕਰ ਲੈਂਦਾ ਉਹ ਹੋ ਜਾਂਦਾ ਰਹਿਮ ਦਿਲ ਜਾਂ ਮੇਰੇ ਜਜ਼ਬਾਤ ਮਰ ਜਾਂਦੇ ਔਰ ਸ਼ੇਰ ਦੇਖਣਾ ਹੈ ਵਿਦਾ ਦੇ ਵਕਤ ਸੱਜਣਾ ਨੇ ਲਿਆ ਸੀ ਜਿਉਣ ਦਾ ਵਾਅਦਾ ਵਿਦਾ ਦੇ ਵਕਤ ਸੱਜਣਾ ਨੇ ਲਿਆ ਸੀ ਜਿਉਣ ਦਾ ਵਾਅਦਾ ਉਹਨਾਂ ਤੋਂ ਹੋ ਕੇ ਬੇਮੁੱਖ ਸਾਡੀ ਕੀ ਔਕਾਤ ਮਰ ਜਾਂਦੇ ਇਹਨਾਂ ਚੋਂ ਅਰਥ ਲੱਭੀ ਜਾਣ ਆਪੇ ਅਗਲੀਆਂ ਨਸਲਾਂ ਇਹਨਾਂ ਚੋਂ ਅਰਥ ਲੱਭੀ ਜਾਣ
ਆਪੇ ਅਗਲੀਆਂ ਨਸਲਾਂ। ਮੈਂ ਉਹਨਾਂ ਸ਼ਾਇਰਾਂ ਚੋਂ ਹਾਂ ਜੋ ਪਾ ਕੇ ਬਾਤ ਮਰ ਜਾਂਦੀ। ਸ਼ੁਕਰੀਆ। ਤੇ ਪਿਆਰੇ ਵੀਰ ਦੀਪ ਜਗਦੀਪ ਦੀ ਇੱਕ ਫਰਮਾਇਸ਼ ਆ ਛੋਟੀ ਜਿਹੀ, ਉਹ ਪੂਰੀ ਕਰਨੀ ਬਸ ਲਾਸਟ ਦੇ। ਡਰ ਕੇ ਮੈਥੋਂ ਉਸਨੇ ਮਾਰੀ ਉਡਾਰੀ, ਡਰ ਕੇ ਮੈਥੋਂ ਉਸਨੇ ਮਾਰੀ ਉਡਾਰੀ। ਮੈਂ ਪਰਿੰਦੇ ਨੂੰ ਜਦੋਂ ਆਵਾਜ਼ ਮਾਰੀ, ਡਰ ਕੇ ਮੈਥੋਂ ਉਸਨੇ ਮਾਰੀ ਉਡਾਰੀ। ਰਾਮ ਜੀ ਨੇ ਦੀਵਿਆਂ ਤੇ ਫੂਕ ਮਾਰੀ, ਰਾਮ ਜੀ ਨੇ ਦੀਵਿਆਂ ਤੇ ਫੂਕ ਮਾਰੀ। ਆਰਤੀ ਜਦ ਵੀ ਮੈਂ ਉਹਨਾਂ ਦੀ ਉਤਾਰੀ, ਆਰਤੀ ਜਦ ਵੀ ਮੈਂ ਉਹਨਾਂ ਦੀ ਉਤਾਰੀ। ਇਸ ਤਰ੍ਹਾਂ ਮਿਲਦੀ ਏ ਮੈਨੂੰ ਖਲਕ ਸਾਰੀ, ਇਸ ਤਰ੍ਹਾਂ ਮਿਲਦੀ ਏ ਮੈਨੂੰ ਖਲਕ ਸਾਰੀ। ਜਿਸ ਤਰ੍ਹਾਂ ਇੱਕ ਬਿਰਖ ਨੂੰ ਮਿਲਦੀ ਏ ਆਰੀ, ਜਿਸ ਤਰ੍ਹਾਂ ਇੱਕ ਬਿਰਖ ਨੂੰ ਮਿਲਦੀ ਏ ਆਰੀ। ਰਾਤ ਫਿਰ ਸੁਪਨੇ ਚ ਵੇਖੀ ਰੇਲ ਗੱਡੀ, ਰਾਤ ਫਿਰ ਸੁਪਨੇ ਚ ਵੇਖੀ ਰੇਲ ਗੱਡੀ। ਪਹਿਲਾਂ ਉਹ ਕੁੱਕੀ ਤੇ ਫਿਰ ਮੈਂ ਚੀਕ ਮਾਰੀ, ਪਹਿਲਾਂ ਉਹ ਕੁੱਕੀ ਤੇ ਫਿਰ ਮੈਂ ਚੀਕ ਮਾਰੀ। ਜਿਸ ਨਦੀ ਨੇ ਖਾ ਲਈ ਸੀ ਨਾਵ ਮੇਰੀ, ਜਿਸ ਨਦੀ ਨੇ ਖਾ ਲਈ ਸੀ ਨਾਵ ਮੇਰੀ। ਸੁਣਿਆ ਮਾਰੂ ਥਲ ਨੇ ਪੀ ਲਈ ਉਹ ਵਿਚਾਰੀ, ਸੁਣਿਆ ਮਾਰੂ ਥਲ ਨੇ ਪੀ ਲਈ ਉਹ ਵਿਚਾਰੀ। ਪ੍ਰਸਿੱਧ ਨਾਟਕਕਾਰ ਹੈਗੇ ਡਾਕਟਰ ਚਰਨਦਾਸ ਸਿੱਧੂ ਜੀ, ਉਹਨਾਂ ਦੇ ਪਿੰਡ ਭਾਮ ਤੋਂ ਮੈਂ ਹਾਂ। ਅਤੇ ਮੈਂ ਦੋ ਗਜ਼ਲਾਂ ਪੇਸ਼ ਕਰਾਂਗੀ, ਦੋ ਗਜ਼ਲਾਂ ਦੇ ਚੰਦ ਸ਼ੇਅਰ ਆਪਦੀ ਨਜ਼ਰ। ਜਦੋਂ ਕੁਝ ਕਹਿਣ ਨੂੰ ਕਰਦਾ ਹੈ ਦਿਲ, ਜਦੋਂ ਕੁਝ ਕਹਿਣ ਨੂੰ ਕਰਦਾ ਹੈ ਦਿਲ ਤੂੰ ਕੋਲ ਨਹੀਂ ਹੁੰਦਾ, ਜਦੋਂ ਕੁਛ ਕਹਿਣ ਨੂੰ ਕਰਦਾ ਹੈ ਦਿਲ ਤੂੰ ਕੋਲ ਨਹੀਂ ਹੁੰਦਾ। ਤੂੰ ਹੋਵੇਂ ਜਦ ਨਜ਼ਰ ਸਾਵੇਂ ਤਾਂ ਕੁਝ ਵੀ ਬੋਲ ਨਹੀਂ ਹੁੰਦਾ, ਕਿ ਬੂਹਾ ਦਿਲ ਦੇ ਨੈਣਾਂ ਦਾ ਹਰ ਇੱਕ ਲਈ ਖੋਲ ਨਹੀਂ ਹੁੰਦਾ, ਕਿ ਬੂਹਾ ਦਿਲ ਦੇ ਨੈਣਾਂ ਦਾ ਹਰ ਇੱਕ ਲਈ ਖੋਲ ਨਹੀਂ ਹੁੰਦਾ। ਬੜੇ ਹਮਦਰਦ ਹਰ ਇੱਕ ਕੋਲ ਪਰ ਦਿਲ ਫੋਲ ਨਹੀਂ ਹੁੰਦਾ। ਮੁਸ਼ੱਕਤ ਨਾਲ ਹੀ ਮਿਲਦੀ ਹੈ ਸ਼ੋਹਰਤ ਨਾਮ ਤੇ ਇੱਜ਼ਤ, ਮੁਸ਼ੱਕਤ ਨਾਲ ਹੀ ਮਿਲਦੀ ਹੈ ਸ਼ੋਹਰਤ ਨਾਮ ਤੇ ਇੱਜ਼ਤ। ਇਸ ਸਿਰ ਦਾ ਤਾਜ ਪੈਰਾਂ ਵਿੱਚ ਕਦੇ ਵੀ ਰੋਲ ਨਹੀਂ ਹੁੰਦਾ। ਔਰ ਗਜ਼ਲ ਦਾ ਮਤਾ ਹੈ,
ਬਿਨਾਂ ਸੋਚੇ ਅਮਰ ਕੋਈ ਜੇ ਮਿਲ ਜਾਵੇ ਤਾਂ ਮਿਲ ਜਾਵੇ। ਬਿਨਾਂ ਸੋਚੇ ਅਮਰ ਕੋਈ ਜੇ ਮਿਲ ਜਾਵੇ ਤਾਂ ਮਿਲ ਜਾਵੇ ਕਿ ਪੁੱਛ ਪੜਤਾਲ ਕਰਕੇ ਦਿਲ ਦਾ ਮਹਿਰਮ ਟੋਲ ਨਹੀਂ ਹੁੰਦਾ। ਕਿ ਪੁੱਛ ਪੜਤਾਲ ਕਰਕੇ ਦਿਲ ਦਾ ਮਹਿਰਮ ਟੋਲ ਨਹੀਂ ਹੁੰਦਾ। ਜਦੋਂ ਕੁਝ ਕਹਿਣ ਨੂੰ ਕਰਦਾ ਹੈ ਦਿਲ ਤੂੰ ਕੋਲ ਨਹੀਂ ਹੁੰਦਾ। ਤੂੰ ਹੋਵੇਂ ਚੰਦ ਨਜ਼ਰ ਸਾਵੇਂ ਤਾਂ ਕੁਝ ਵੀ ਬੋਲ ਨਹੀਂ ਹੁੰਦਾ। ਔਰ ਮੇਰੀ ਦੂਸਰੀ ਗਜ਼ਲ ਹੈ, ਭੰਵਰ ਵਿੱਚ ਫਸਦਾ ਜਦ ਕੋਈ ਮੁਸੀਬਤ ਹੋ ਹੀ ਜਾਂਦੀ ਹੈ। ਭੰਵਰ ਵਿੱਚ ਫਸਦਾ ਜਦ ਕੋਈ ਮੁਸੀਬਤ ਹੋ ਹੀ ਜਾਂਦੀ ਹੈ ਤੇ ਹਿੰਮਤ ਅੱਗੇ ਮੁਸ਼ਕਿਲ ਵੀ ਸਲਾਮਤ ਹੋ ਹੀ ਜਾਂਦੀ ਹੈ। ਸ਼ੇਰ ਦੇਖਣਾ ਕਿ ਖਫਾ ਹਾਂ ਫੁੱਲਾਂ ਤੋਂ ਕਿ ਜ਼ਖਮ ਦਿੱਤੇ ਰੂਹ ਨੂੰ ਕਿੰਨੇ ਹੀ। ਖਫਾ ਹਾਂ ਫੁੱਲਾਂ ਤੋਂ ਕਿ ਜ਼ਖਮ ਦਿੱਤੇ ਰੂਹ ਨੂੰ ਕਿੰਨੇ ਹੀ। ਕਦੇ ਲੱਗਦਾ ਕਿ ਫੁੱਲਾਂ ਤੋਂ ਸ਼ਰਾਰਤ ਹੋ ਹੀ ਜਾਂਦੀ ਹੈ। ਔਰ ਮੇਰੇ ਹਿੱਸੇ ਕਿਉਂ ਚਾਨਣ ਨਾ, ਮੇਰੇ ਹਿੱਸੇ ਕਿਉਂ ਚਾਨਣ ਨਾ ਤੇ ਕਿਉਂ ਦੁੱਖਾਂ ਦੇ ਸਾਏ ਨੇ। ਮੇਰੇ ਹਿੱਸੇ ਕਿਉਂ ਚਾਨਣ ਨਾ ਤੇ ਕਿਉਂ ਦੁੱਖਾਂ ਦੇ ਸਾਏ ਨੇ। ਨਹੀਂ ਚਾਹੁੰਦੀ ਮੈਂ ਕਰਨੀ ਪਰ ਸ਼ਿਕਾਇਤ ਹੋ ਹੀ ਜਾਂਦੀ ਹੈ। ਨਹੀਂ ਚਾਹੁੰਦੀ ਮੈਂ ਕਰਨੀ ਪਰ ਸ਼ਿਕਾਇਤ ਹੋ ਹੀ ਜਾਂਦੀ ਹੈ। ਔਰ ਗਜ਼ਲ ਦਾ ਮਤਾ ਹੈ, ਤੁਸੀਂ ਸਾਹਾਂ ਦੇ ਆਉਣੇ ਨੂੰ ਹੀ ਜੀਵਨ ਕਹਿੰਦੇ ਹੋ ਬੇਸ਼ੱਕ, ਤੁਸੀਂ ਸਾਹਾਂ ਦੇ ਆਉਣੇ ਨੂੰ ਹੀ ਜੀਵਨ ਕਹਿੰਦੇ ਹੋ ਬੇਸ਼ੱਕ। ਕਿਤੇ ਜਦ ਹਸਰਤ ਮਰਦੀ ਹੈ ਕਿਆਮਤ ਹੋ ਹੀ ਜਾਂਦੀ ਹੈ। ਕਿਤੇ ਜਦ ਹਸਰਤ ਮਰਦੀ ਹੈ ਕਿਆਮਤ ਹੋ ਹੀ ਜਾਂਦੀ ਹੈ। ਬਹੁਤ ਸ਼ੁਕਰੀਆ ਜੀ।